ਚੱਲ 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 ਗੁੱਲਾ ਪਾਈ ਜਾਂਦਾ ਮੈਨੂੰ ਲੱਗਦਾ ਹੋਵੇ ਮੌਕੇ 'ਚ ਗੁੱਲਾ ਦਾ ਹੀ ਜਾਂਦਾ ਅੱਗਾ ਨਹੀਂ ਝਾਕਦਾ ਯਾਰ ਜਾਵੇ ਉਹ ਮੇਰੇ ਵਾਲਾ ਸਪਿੰਦਰ ਤਾਂ ਹੀ ਟੁੱਟਣਾ ਅੱਗਾ ਬਾਹਲਾ ਝੱਕ ਗਿਆ ਮੈਂ ਤੇ ਚੱਲਾਂਗੇ ਉੱਥੇ ਉਹ ਦੱਸ ਉਡਾਈ ਖੜਾ ਗੁੱਠ ਵਿੱਚ ਨਾ ਚਲੋ ਉਹ ਤਾਂ ਗਾਂਹ ਨੂੰ ਹੀ ਤੋਰਨੀ ਆ ਲੀ ਪਾੜੀ ਖੜਾ ਟਰੈਕਟਰ ਬੈਗ ਲਾਉਣ ਦੇ ਹਾਂ ਇੱਕ ਚੌੜੀ ਆ ਟਰਾਲੀ ਥੋੜੀ ਜਿਹੀ ਬਹੁਤ ਆ ਉਹਦਾ ਉਹਨਾਂ ਨੇ ਨਹੀਂ ਕਹਿੰਦਾ ਤੁਸੀਂ ਦੇਖੋ ਯਾਰ ਇਹ ਬਾਹਲੀ ਪਵਾਦੀ ਹੈ ਮਿੱਟੀ ਲਗਾਉਣਾ ਹੁਣ ਤਾਂ ਬੈਗ ਲਾ ਲਾ ਬੈਗ ਤਾਂ ਹੋਣਾ ਹੀ ਨਹੀਂ ਹੁਣ ਟਰਾਲੀ ਜਿਹੜੀ ਹੈ ਯਾਰ ਉਹ ਯਾਰ ਉਹ ਛਾਂਟ ਬਣ ਜਾਂਦੇ ਨਾ ਉਹ ਇੱਕ ਹੋਰ ਪਾ ਗਿਆ ਉਤੋਂ ਦੀ ਕਰਾਇਆ ਯਾਰ ਵੱਧ ਪਾਦਾ ਇੱਕ ਉਹਨੇ ਕਿਰਾਏ ਦਾ 9 ਪੈ ਗਏ ਭੈਣ ਜੋ ਦੂਜੇ ਦਾ 5 ਨਾਲ ਕੱਢਦੇ ਆ ਇਹ ਬੇਰੀ ਵਾਲਾ ਦਾ ਟਰੈਕਟਰ ਆ ਜੀ ਆ ਸੀਰੇ ਦਾ ਚਮਕੌਰ ਦਾ ਖੜਾ ਸੋਨਾਲੀਕਾ ਉੱਪਰ ਭਾਣ ਦਾ ਟਰੈਕਟਰ ਆ ਆ ਸੀਰਾ ਇਹ ਖੱਡੇ ਝੜ ਗਿਆ ਗਾਡਰਾਂ ਤੇ ਗਾਡਰਾਂ ਜਾਣੀਆਂ ਚੱਕੀਆਂ ਹੁੰਦੀਆਂ ਖੇਤ ਵਾਲਿਆਂ ਦੇ ਤੂੰ ਅਗਲੀ ਲਾ ਕੇ ਆਈ ਵਾਲਿਆਂ ਨੂੰ ਉਧਰ ਨਾਲ ਲਾਇਆ ਹੋਣਾ ਆ ਭੈਣ ਚ ਤਾਂ ਖੁੱਡਣ ਲੱਗੀ ਵੀ ਰੋਟੀਆਂ ਖਾਵਾਂਗੇ ਨਾਲੇ ਪਤਾ ਕੀ ਗੱਲ ਆ ਕਿਹਦੇ ਲਾ ਕੇ ਆਉਣੀ ਐ ਇਹ ਇੱਥੇ ਪਿੰਡ 'ਚ ਇੱਥੇ ਲਾ ਕੇ ਆਉਣੀ ਤੇਲ ਕਿੰਨਾ ਇਹ ਚ ਤੇਲ ਦੇ 2 ਟਾਕੀ ਆ ਸਿੱਧਾ ਹੀ ਜਾਊਗਾ ਹਜੇ ਕਿਹਾ
ਕੱਲ ਤੂੰ 800 ਲੈ ਕੇ ਆਇਆ ਜਿਹੜਾ ਟਰਾਲੀ ਦਾ ਉਹਦਾ ਪਵਾਲਾ ਹੈ 800 ਦਾ ਕਿਹੜਾ ਜਿਹੜਾ ਤੂੰ ਕੱਲ ਲੈ ਕੇ ਆਇਆ 2 ਟਰਾਲੀਆਂ ਦੇ ਉਹ ਤਾਂ ਲੈਣੇ ਹਜੇ ਭੱਜੂਗਾ ਤੂੰ ਮੈਂ ਥੋੜਾ ਜਿਹਾ ਪਾ ਲੈਨੇ ਉਹਨਾਂ ਕਾ ਅੱਜ ਕਿੰਨੇ ਕਿਹੜੇ ਸਿੱਟਨੇ ਆ ਉਹੀ ਸਿੱਟਨੇ ਕਿਹੜਾ ਖੇਤ ਲੈਂਦੇ ਤੂੰ ਖੇਤਾਂ ਦਾ ਇੱਕ ਸੋਨੀ ਦੇ ਲਾ ਕੇ ਆਉਣਾ ਕਿਹੜੇ ਦੇ ਉਹ ਪੰਪਰਾਂ ਦੀ ਹੋ ਗਈ ਜੀ ਚੱਲ ਵੀ ਸੀ ਰਾਸਿਆਂ ਇਹਦਾ ਵਿੱਚ ਪੈਸੇ ਸੀਰੇ ਕੋਲੇ ਆਏ ਵੇ ਇਹਦੇ ਕਿਹੜੇ ਆਏ ਦੇ ਹਾਂ ਲਿਖ ਦੇ ਜਿਹੜੀ ਆ ਟਰਾਲੀ ਸੀਰਾ ਲੈ ਕੇ ਗਿਆ ਪਹਿਲੀ ਉਹਦੇ ਕੋਲੇ ਆਏ ਆ ਬਾਕੀ 200 ਲਿਖਦਾ ਵੀ ਉਹਨੇ